میرے سجنوں بیلیو تے بزرگو سلطانی سٹوڈیو والوں شاعر نذیر سلطانی سلام عرض کردا اے تے سلطانی سٹوڈیو پیش کردا اے داستان گنڈی رن پردان اس داستان دی فرمائش کردے نے اٹلی تو سونا سنگھ مان گرتاج سنگھ مان پنڈ پھرنی ماجرا انڈیا والے اٹلی تو ہی ظفر ببلی پٹی چودھری آمر ورک بتالیا بابا شاہ سرکار سپین تو رانا شبیر آزاد پنج تک شور کوٹ تو چودھری ارشد چٹھا چیچا وطنی تو محمد اکبر بابا محمد شفیع تے صفدر شاہ کباڑیا میرے سجنوں اے داستان کچھ انج اے جنگل دا بادشاہ مر گیا تے راج لومبڑی دے ہتھ آ گیا انہیں لگڑ بگڑ اپنے وزیر رکھ لے تے جنگل تے راج کرن لگ پئی انہیں اپنی پوک مٹان لئی کئی ہرنیاں مروائیاں پر او دے اندر دی ہوس نہ مکی ایک دن انہیں آکھیا شیر نے بڑا چیر اس جنگل تے راج کیتا اے وہ اپنی من مانی کردا رہا ہے کئی موقعاں تے انہیں مینوں چھڑکاں وی دتیاں نے اس شیر دے بچے چک لیا کتے کل نوں وڈے ہو کے اس جنگل دے حاکم نہ بن جان لگڑ بگڑ شیر دے بچے چکن گئے تے شیرنی نے آکھیا میرے بچیاں تے ظلم نہ کرو پھر بھی یہ تہاڈے بادشاہ دے بچے نے جدا تسی ماریا شکار کھاندے رہے ہو لگڑ بگڑ کہن لگے شیر مر گیا ہے ہن سانوں کسے دا ڈر نہیں ہن لومبڑی دا راج تے ملکہ دا حکم ہے اسی تیرے بچے چک لے جائیے اتھے کئی جانوراں نے آ کے مقدمہ پیش کیتا ہے جنہ جنہ دے شیر نے بچے کھادے نے یا مارے نے یا ظلم کیتا ہے تے دا فیصلہ بھی لومبڑی دی عدالت وچ ہونا ہے شیرنی کہن لگی میں کل بچے لے کے دربار وچ حاضر ہو جاواں گی اے ہجے دودھ پیندے نے اے بھوک نال مر جان گے لگڑ بگڑ واپس چلے گئے تے جا کے لومبڑی نوں سارا واقعہ سنایا پئی شیرنی اے گل آکھدی اے لومبڑی نے غصے نال دربار دا ایک چکر لیا تے بولی میری حکومت وچ کسے تے رحم نہیں کیتا جاوے گا جاؤ تے شیرنی کولوں بچے کھو لیاؤ لگڑ بگڑ پھر گئے تے بچے کھو لیائے شیرنی ترلے کردی رہی پر انہاں نے او دی ایک نہ سنی دوجے دن انہاں بچیاں نوں بگیاڑ دی عدالت وچ پیش کیتا گیا تے کئی جھوٹے جانور انہاں دے خلاف گواہی دین واسطے پیش کیتے گئے بگیاڑ نے انہاں بچیاں نوں عمر قید دی سزا سنا دیتی تے شیرنی اوتھے ایک کہاڑا کردی اے وہ کی کہندی اے اے تہانوں گا کے سنا رہے نے لوک داستاناں دے بادشاہ صادق پٹی باغ موڑ والے ریکارڈ کردے نے لالا جی تے لکھدے نے شاعر نذیر سلطانی چور چکا چادری تے گنڈی رن پردان او ویشی ملا مار دے دیسے نہیں انسان کر کر نشے مار دے او کر کر نشے مار دے اس بستی بچ جوان دیاں پہنا ہو گیا میں اس دا تو قربان کی وسنا اس دیش دا جتے ہووے نا انصاف معافی ہوندی جگتے او معافی ہوندی جگتے پر رب نہیں کرتا معاف عدل کچہری بکدا دیش دا یارو صاف ہوندے نہیں انسان دے انج دے یارو صاف رحم نہیں کردے قوم تے او رحم نہیں کردے قوم تے جدوں حاکم ہو نشتان او ظلم کرو نہ جگ تے او ظلم کرو نہ جگ تے بھئی آکھے پاک قرآن صدا نہیں جینا جگ تے نہ دل وچ رکھ گمان ایک کچہری لگنی جنوں وڈا کہن دیوان جدوں شیرنی دے بچے قید ہو گئے تے شیرنی دل برداشتا ہو کے جنگل چھڑ کے دوسرے جنگل میں چلی گئی جتھے کسے دوسرے شیر دی حکومت سی او شیر بڑا ایماندار تے انصاف پسند سی شیرنی او جنگل وچ رہن لگ پئی کئی ورے لنگ گئے شیرنی ہر ویلے اپنے بچیاں نوں یاد کردی تے روندی رہندی
ਤੇ ਖਾਣਾ ਪੀਣਾ ਵੀ ਘੱਟ ਕਰ ਦਿੱਤਾ ਸੀ। ਦਿਨ ਬ ਦਿਨ ਕਮਜ਼ੋਰ ਹੁੰਦੀ ਪਈ ਸੀ। ਇੱਧਰ ਲੂੰਬੜੀ ਨੇ ਆਪਣੇ ਜ਼ੁਲਮ ਦੀ ਇੰਤਹਾ ਕਰ ਦਿੱਤੀ। ਜੰਗਲ ਦਾ ਹਰ ਜਾਨਵਰ ਲੂੰਬੜੀ ਦੇ ਜ਼ੁਲਮ ਤੋਂ ਤੰਗ ਸੀ, ਪਰ ਕੁਝ ਨਹੀਂ ਸੀ ਕਰ ਸਕਦੇ, ਕਿਉਂ ਜੇ ਥਾਂ ਥਾਂ ਉਹਨੇ ਲੱਗੜ ਬਗੜਾਂ ਦੇ ਪਹਿਰੇ ਲਾਏ ਹੋਏ ਸਨ ਅਤੇ ਜੰਗਲ ਦੇ ਕਾਜ਼ੀ ਬਗਿਆੜਾਂ ਕੋਲੋਂ ਵੀ ਉਹਨਾਂ ਨੂੰ ਇਨਸਾਫ਼ ਦੀ ਕੋਈ ਚੰਗੀ ਖਬਰ ਨਹੀਂ ਸੀ। ਜਿਹੜਾ ਕੋਈ ਲੂੰਬੜੀ ਦੇ ਖਿਲਾਫ਼ ਗੱਲ ਕਰਦਾ, ਲੱਗੜ ਬੱਗੜ ਉਹਨੂੰ ਚੁੱਕ ਕੇ ਕੈਦਖਾਨੇ ਵਿੱਚ ਸੁੱਟ ਦਿੰਦੇ। ਇਸੇ ਕਰਕੇ ਕੋਈ ਵੀ ਜਾਨਵਰ ਲੂੰਬੜੀ ਦੇ ਖਿਲਾਫ਼ ਬਿਆਨ ਦੇਣ ਤੋਂ ਡਰਿਆ ਹੋਇਆ ਸੀ। ਜਦੋਂ ਸਾਰੇ ਜਾਨਵਰ ਤੰਗ ਆ ਗਏ ਅਤੇ ਉਹਨਾਂ ਇਕੱਠੇ ਹੋ ਕੇ ਲੂੰਬੜੀ ਦੇ ਖਿਲਾਫ਼ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ, ਪਰ ਲੱਗੜ ਬੱਗੜਾਂ ਦੇ ਸਾਹਮਣੇ ਉਹਨਾਂ ਦੀ ਪੇਸ਼ ਨਾ ਗਈ। ਜੰਗਲ ਦਾ ਹਰ ਜਾਨਵਰ ਆਪਣੇ ਬੱਚੇ ਭੁੱਖੇ ਮਰਦੇ ਵੇਖ ਕੇ ਪਰੇਸ਼ਾਨ ਹੋ ਗਿਆ ਸੀ। ਸਾਦਕ ਪੱਟੀ ਪੇਸ਼ ਕਰਦਾ ਹੈ ਅਤੇ ਸ਼ਾਇਰ ਨਜ਼ੀਰ ਸੁਲਤਾਨੀ ਲਿਖਦਾ ਹੈ। ਉਹ ਸ਼ੇਰ ਨੀ ਜੰਗਲ ਛੱਡ ਕੇ ਉਹ ਸ਼ੇਰ ਨੀ ਜੰਗਲ ਛੱਡ ਕੇ ਤੇ ਤੁਰ ਗਈ ਉਹ ਪਰਦੇਸ। ਉਹ ਬੱਚੇ ਯਾਦ ਕਰਦੀ ਤੇ ਨਾਲੇ ਆਪਣਾ ਦੇਸ ਕੀਤਾ ਨਾਲ ਉਸ ਕੰਮ ਦੇ ਵੀ ਵਾਂਗ ਫਕੀਰਾਂ ਭੇਸ ਪਰਦਾ ਆਖਿਰ ਜੱਗ ਤੇ ਵੀ ਕੀਤਾ ਜ਼ੁਲਮ ਜੇਸ ਲੂੰਬੜੀ ਜ਼ੁਲਮ ਕਰੇਨ ਦੀ ਵੀ ਤੰਗ ਆਈ ਸੀ ਵਾਮ ਤੰਗ ਸੀ ਉਹਦੇ ਜ਼ੁਲਮ ਤੋਂ ਵੀ ਜਾਨਵਰ ਸਭ ਤਮਾਮ ਤਾਜ ਸ਼ਾਹ ਨੂੰ ਫੱਬਦੇ ਨਹੀਂ ਖਾਂਦੇ ਯਾਰ ਹਰਾਮ ਭੁੱਲ ਗਏ ਸਾਰੇ ਜੰਗਲੀ ਵੀ ਜ਼ਿੰਦਗੀ ਵਿੱਚ ਆਰਾਮ ਉਹ ਕਿਨੂੰ ਹਾਲ ਸੁਣਾਉਂਦੇ ਉਹ ਕਿਨੂੰ ਹਾਲ ਸੁਣਾਉਂਦੇ ਵੀ ਜੰਗਲੀ ਸੀ ਮਜਬੂਰ ਮੌਜਾਂ ਕਰਦੇ ਫਿਰਦੇ ਵੀ ਜੰਗਲ ਦੇ ਵਿੱਚ ਸੂਰ ਉਹ ਲੰਗੜ ਬਗੜ ਮਾਰਦੇ ਬਈ ਕੋਈ ਨਾ ਜਿਹਦਾ ਕਸੂਰ ਕਰਕੇ ਸਬਰ ਪੈ ਗਏ ਰੱਬ ਨੂੰ ਜੋ ਮਨਜ਼ੂਰ। ਸਿਆਣੇ ਕਹਿੰਦੇ ਨੇ ਹਰ ਜ਼ੁਲਮ ਦੀ ਅਖੀਰ ਮੰਦੀ ਹੁੰਦੀ ਏ। ਇੱਧਰ ਜੰਗਲ ਦਾ ਬਾਦਸ਼ਾਹ ਜੰਗਲ ਦਾ ਦੌਰਾ ਕਰਨ ਨਿਕਲਿਆ ਅਤੇ ਉਹਦੀ ਨਜ਼ਰ ਸ਼ੇਰਨੀ 'ਤੇ ਪੈ ਗਈ, ਜਿਹੜੀ ਝਾੜੀਆਂ ਵਿੱਚ ਲੁਕੀ ਹੋਈ ਰੋ ਰਹੀ ਸੀ। ਬਾਦਸ਼ਾਹ ਉਹਦੇ ਕੋਲ ਗਿਆ ਅਤੇ ਜਾ ਕੇ ਪੁੱਛਿਆ, ਤੂੰ ਕੌਣ ਏ ਅਤੇ ਮੇਰੀ ਬਾਦਸ਼ਾਹੀ ਵਿੱਚ ਕਿਉਂ ਪਈ ਰੋਨੀ ਏ? ਮੇਰੇ ਜੰਗਲ ਵਿੱਚ ਹਰ ਜਾਨਵਰ ਖੁਸ਼ ਏ ਅਤੇ ਫਿਰ ਤੈਨੂੰ ਕਾਹਦੀ ਪਰੇਸ਼ਾਨੀ ਏ? ਸ਼ੇਰਨੀ ਕਹਿਣ ਲੱਗੀ, ਮੈਂ ਕਦੀ ਨਾਲ ਦੇ ਜੰਗਲ ਦੀ ਮਲਕਾ ਸਾਂ। ਜੰਗਲ ਦਾ ਬਾਦਸ਼ਾਹ ਮਰ ਗਿਆ ਅਤੇ ਉਹਦੀ ਵਜ਼ੀਰ ਲੂੰਬੜੀ ਨੇ ਰਾਜ ਸੰਭਾਲ ਲਿਆ। ਉਹਨੇ ਮੇਰੇ ਬੇਕਸੂਰ ਬੱਚੇ ਕੈਦ ਕਰ ਲਏ ਨੇ। ਮੈਂ ਰੋਵਾਂ ਨਾ ਅਤੇ ਹੋਰ ਕੀ ਕਰਾਂ? ਸ਼ੇਰ ਗੁੱਸੇ ਨਾਲ ਤਾੜਿਆ, ਉਸ ਲੂੰਬੜੀ ਦੀ ਇਹ ਜੁਰਤ, ਕਦੀ ਲੂੰਬੜੀਆਂ ਵੀ ਤਖ਼ਤ ਸਾਂਭੇ ਨੇ, ਇਹ ਤਾਂ ਸ਼ੇਰਾਂ ਦੀ ਨਸਲ 'ਤੇ ਬੜਾ ਵੱਡਾ ਦਾਗ ਏ। ਉਹਨੇ ਸ਼ੇਰਾਂ ਦੀ ਫੌਜ ਨੂੰ ਹੁਕਮ ਦਿੱਤਾ, ਵਈ ਜੰਗ ਦੀ ਤਿਆਰੀ ਕਰ ਲਓ। ਅਤੇ ਫਿਰ ਕੀ ਹੋਇਆ, ਇਹ ਗਾ ਕੇ ਸੁਣਾ ਰਹੇ ਨੇ ਸਾਦਕ ਪੱਟੀ ਬਾਗ ਮੋੜ ਵਾਲੇ। ਚੜਿਆ ਬਾਦਸ਼ਾਹ ਜੰਗ ਨੂੰ ਮੱਖਾਂ ਦੇ ਵਿੱਚ ਖੂਨ ਲੂੰਬੜੀ ਨੂੰ ਨਾ ਮਾਰ ਲਾ ਨਹੀਂ ਆਉਣਾ ਯਾਰ ਸਕੂਨ ਸ਼ੇਰਾਂ ਵਿੱਚ ਬਈ ਆ ਗਿਆ ਜੰਗ ਦਾ ਯਾਰ ਜਨੂਨ ਕਿਵੇਂ ਕੀਤੀ ਜੁਰਤ ਲੂੰਬੜੀ ਵੀ ਖਾ ਕੇ ਸਾਡਾ ਲੂਣ ਉਹ ਪੰਜੇ ਉਹਨਾਂ ਕੱਢ ਲਏ ਉਹ ਪੰਜੇ ਉਹਨਾਂ ਕੱਢ ਲੈ ਤੇ ਆ ਗਏ ਨਦੀਓਂ ਪਾਰ ਆਉਂਦੇ ਤਾੜਾ ਮਾਰਦੇ ਸਾਰੇ ਉਹ ਫਿਰ ਯਾਰ ਉਹ ਜਿਹੜੇ ਅੱਗੇ ਆਉਂਦੇ ਕਰਦੇ ਟੋਟੇ ਚਾਰ ਉਹ ਖੂਨੀ ਪੰਜਾ ਮਾਰਦੇ ਜਿਵੇਂ ਜੀ ਤਲਵਾਰ ਭੱਜ ਪੈ ਅੱਗੇ ਲੱਗ ਕੇ ਲੂੰਬੜ ਤੇ ਬਗਿਆੜ ਕੰਬਣ ਲੱਗ ਪਈ ਲੂੰਬੜੀ ਵੀ ਸ਼ੇਰ ਦੀ ਸੁਣ ਕੇ ਤਾੜ ਫੜ ਕੇ ਸ਼ੇਰ ਨੇ ਲੂੰਬੜੀ ਵੀ ਵਿੱਚੋਂ ਦਿੱਤੀ ਪਾੜ ਲਗਨ ਪਗੜ ਵੀ ਭੱਜ ਗਏ ਉਹ ਲਗਨ ਪਗੜ ਵੀ ਭੱਜ ਗਏ ਉੱਥੋਂ ਵੱਲ ਪਹਾੜ
ਕਿਸਮਤ ਵੇਖਦੀ ਵੀ ਕੋ ਦਿਨ ਲਈ ਤਕਦੀਰ ਉਹ ਚੰਗੇ ਅਮਲ ਜੇ ਕਰੀਏ ਉਹ ਚੰਗੀ ਅਮਲ ਜੇ ਕਰੀਏ ਤੇ ਚੰਗੀ ਯਾਰ ਅਖੀਰ ਰੱਬ ਦੇ ਦਿੱਤੇ ਭੇਸ ਨੇ ਤੇ ਬਾਦਸ਼ਾਹ ਯਾਰ ਫਕੀਰ ਅਮਲਾਂ ਨਾਲੋਂ ਖਿੱਚਦਾ ਬਈ ਹੱਥਾਂ ਵਿੱਚ ਲਕੀਰ ਓਏ ਉਹ ਅਮਲਾਂ ਨਾਲੋਂ ਖਿੱਚਦਾ ਬਈ ਹੱਥਾਂ ਵਿੱਚ ਲਕੀਰ ਮੇਰੇ ਸੱਜਣੋ ਸੱਚ ਸਿਆਣੇ ਆਖਦੇ ਨੇ ਭਲਾ ਕਰੀਏ ਤੇ ਭਲਾ ਹੁੰਦਾ ਹੈ ਬੁਰਾ ਕਰੀਏ ਤੇ ਬੁਰਾ ਹੀ ਹੁੰਦਾ ਹੈ ਲੋਕ ਐਵੇਂ ਸ਼ਿਕਵੇ ਕਰਦੇ ਨੇ ਭਈ ਜ਼ੁਲਮ ਕਰਨ ਵਾਲਿਆਂ ਨੂੰ ਰੱਬ ਸਜ਼ਾ ਕਿਉਂ ਨਹੀਂ ਦਿੰਦਾ ਇੰਜ ਨਹੀਂ ਯਾਰ ਰੱਬ ਸਭ ਕੁਝ ਵੇਖਦਾ ਹੈ ਜ਼ੁਲਮ ਕਰਨ ਵਾਲਿਆਂ ਨੂੰ ਇੱਕ ਮੌਕਾ ਜ਼ਰੂਰ ਦਿੰਦਾ ਹੈ ਭਈ ਉਹ ਇਸ ਜ਼ੁਲਮ ਤੋਂ ਮੁੜ ਜਾਣ ਪਰ ਜਦੋਂ ਉਹਨਾਂ ਦਾ ਜ਼ੁਲਮ ਹੱਦ ਤੋਂ ਵੱਧ ਜਾਂਦਾ ਹੈ ਤਾਂ ਰੱਬ ਵੀ ਐਸੀ ਰੱਸੀ ਖਿੱਚਦਾ ਹੈ ਜਿਹਦਾ ਉਹ ਗੁਮਾਨ ਵੀ ਨਹੀਂ ਕਰ ਸਕਦੇ ਦੁਨੀਆ ਦੋ ਚਾਰ ਦਿਨ ਦੀ ਏ ਆਖਰ ਉਹਦੇ ਕੋਲ ਹੀ ਜਾਣਾ ਹੈ ਉਹਦੀ ਅਦਾਲਤ ਵੱਡੀ ਏ ਅਤੇ ਉਹਦਾ ਇਨਸਾਫ ਵੀ ਪੂਰਾ ਹੈ ਨਾ ਤਾਂ ਕੋਈ ਝੋਕ ਮਾਰੀ ਜਾਏਗੀ ਅਤੇ ਨਾ ਕਿਸੇ ਨੂੰ ਰਹਿਤ ਦਿੱਤੀ ਜਾਏਗੀ ਜਿੰਨਾ ਜਿਸ ਨੇ ਦੁਨੀਆ 'ਤੇ ਰਹਿ ਕੇ ਜ਼ੁਲਮ ਕਮਾਇਆ ਹੈ ਉਹਨਾਂ ਉਹਨੂੰ ਉਹਦਾ ਹਿੱਸਾ ਦਿੱਤਾ ਜਾਏਗਾ ਉਹ ਹਕੂਮਤ ਵੱਡੀ ਏ ਉੱਥੇ ਤੁਹਾਡੀ ਹਕੂਮਤ ਨਹੀਂ ਹੋਣੀ ਅਤੇ ਨਾ ਹੀ ਤੁਹਾਡਾ ਹੁਕਮ ਚੱਲਣਾ ਹੈ ਫਿਰ ਹਕੂਮਤ ਵੀ ਉਹਦੀ ਹੋਣੀ ਏ ਅਤੇ ਹੁਕਮ ਵੀ ਉਹਦਾ ਹੀ ਹੋਣਾ ਹੈ ਮੇਰੇ ਸੱਜਣੋ ਇਹ ਸੀ ਸਾਡੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਤੁਸੀਂ ਆਪਣੇ ਕਮੈਂਟਸ ਵਿੱਚ ਜ਼ਰੂਰ ਦੱਸਣਾ ਇਹਦੇ ਨਾਲ ਹੀ ਸੁਲਤਾਨੀ ਸਟੂਡੀਓ ਵੱਲੋਂ ਸ਼ਾਇਰ ਨਜ਼ੀਰ ਸੁਲਤਾਨੀ ਲਾਲਾ ਜੀ ਅਤੇ ਸਾਦਕ ਪੱਟੀ ਬਾਗ ਮੋੜ ਵਾਲੇ ਨੂੰ ਇਜਾਜ਼ਤ ਦਿਓ ਅਸੀਂ ਫਿਰ ਕਿਸੇ ਨਵੀਂ ਦਾਸਤਾਨ ਨਾਲ ਦੁਬਾਰਾ ਹਾਜ਼ਰ ਹੋਵਾਂਗੇ ਉਦੋਂ ਤੱਕ ਰੱਬ ਰਾਖਾ ਰੱਬ ਰਾਖਾ ਰੱਬ ਰਾਖਾ